ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਜਲੰਧਰ ਦੇ ਸ਼ਹੀਦ ਊਧਮ ਸਿੰਘ ਨਗਰ ਦੇ ਸਿੱਕਾ ਚੌਂਕ ਨਜ਼ਦੀਕ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ ਜਦੋਂ ਨਸ਼ੇੜੀ ਨੌਜਵਾਨਾਂ ਨੇ ਪੁਲਿਸ ਮੁਲਾਜ਼ਮਾਂ ਨਾਲ ਸੜਕ ਦੇ ਵਿੱਚੋਂ ਵਿੱਚ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਜਾਣਕਾਰੀ ਦਿੰਦਿਆਂ ਪੁਲਿਸ ਮੁਲਾਜ਼ਮ ਕਿਰਨ ਅਤੇ ਸੁਖਵੰਤ ਨੇ ਦੱਸਿਆ ਹੈ ਕਿ ਉਹ ਇਸ ਇਲਾਕੇ ਵਿੱਚ ਗਸ਼ਤ ਕਰ ਰਹੇ ਸੀ ਕਿ ਇੱਕ ਗੱਡੀ ਉਹਨਾਂ ਦੀ ਗੱਡੀ ਅੱਗੇ ਆਈ ਤੇ ਜਿਸ ਵਿੱਚ ਬੈਠੇ ਨੌਜਵਾਨ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਅਤੇ ਉਸ ਨੇ ਦੱਸਿਆ ਕਿ ਕੁਝ ਨੌਜਵਾਨ ਉਸ ਨਾਲ ਕੁੱਟਮਾਰ ਕਰ ਰਹੇ ਹਨ ਅਤੇ ਜਦੋਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਨੌਜਵਾਨ ਉਹਨਾਂ ਨਾਲ ਹੀ ਹੱਥੋਂ ਪਾਈ ਹੋ ਗਏ। ਉਸਦੀ ਪਗੜੀ ਖਿਲਾਰ ਦਿੱਤੀ ਅਤੇ ਮਹਿਲਾ ਮੁਲਾਜ਼ਮ ਦੇ ਪੇਟ ਵਿੱਚ ਵੀ ਲੱਤਾਂ ਮਾਰੀਆਂ। ਬਾਅਦ ਵਿੱਚ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈ। ਗਰਾਊਂਡ ਤੇ ਜਾ ਰਹੇ ਸੀਗੇ, ਤਿੰਨ ਜਾਣੇ ਸੀ, ਬਹੁਤ ਜ਼ਿਆਦਾ ਹੱਦ ਨਾਲ ਜ਼ਿਆਦਾ ਨਸ਼ਾ ਕਰਿਆ ਹੋਇਆ ਸੀਗਾ ਅਤੇ ਹੱਥੋਂ ਪਾਈ ਹੋਏ, ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮਾਲਕਾਂ ਨਾਲ ਵੀ ਕਾਫੀ ਹੱਦ ਨਾਲ ਵੱਧ ਉਹਨਾਂ ਨੇ ਕਰਦੇ ਪਏ ਸੀਗੇ ਲੜਾਈ ਝਗੜਾ। ਅਤੇ ਉਹਨਾਂ ਕਿੰਨੇ ਬੰਦੇ ਸੀਗੇ? ਤਿੰਨ ਜਾਣੇ ਸੀਗੇ। ਕੀ ਤੁਹਾਡੇ ਹੱਥੀ ਵੀ ਪਏ ਹੋ? ਬਹੁਤ ਹੱਥੀ ਪਏ। ਉਹ ਤੁਹਾਡੇ ਨਾਲ ਵੀ ਮਾਰ ਕਟਾਈ ਕੀਤੀ? ਕੋਸ਼ਿਸ਼ ਕੀਤੀ ਬਟ ਉਹ ਹੱਥੀ ਬਹੁਤ ਬਹੁਤ ਗੰਦੇ ਤਰੀਕੇ ਨਾਲ ਮੇਰੇ ਉਹਨਾਂ ਨੇ ਮੇਰੇ ਪੇਟ 'ਤੇ ਲੱਤ ਵੀ ਮਾਰੀ, ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ ਬਟ ਉਹ ਕਾਹਦੇ 'ਤੇ ਸੀਗੇ ਉਹ? ਕੀ ਕਿਹੜਾ ਵੀ ਪੈਦਲ ਹੀ ਸੀਗੇ ਫਿਲਹਾਲ ਜਦੋਂ ਅਸੀਂ ਆਏ, ਲੜਾਈ ਝਗੜਾ ਹੋ ਰਿਹਾ ਸੀਗਾ। ਅਤੇ ਤੁਹਾਡੇ ਨਾਲ ਜਿਹੜਾ ਮੁਲਾਜ਼ਮ ਸੀ ਕਹਿੰਦੇ ਉਹਦੇ ਸੱਟ ਵੀ? ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਰੋਕਣ ਦੀ ਪਰ ਉਹਨਾਂ ਦੇ ਵੀ ਹੱਥੀ ਪਏ, ਉਹਨਾਂ ਦੀ ਤਾਂ ਪੱਗ ਹੀ ਉਤਾਰ ਛੱਡੀ। ਉਹਨਾਂ ਕੋਈ ਵੈਪਨ ਵਗੈਰਾ ਵੀ ਸੀ ਉਹਨਾਂ ਦੇ ਕੋਲ? ਵੈਪਨ ਤਾਂ ਫਿਲਹਾਲ ਨਹੀਂ ਦੇਖਿਆ ਕੋਈ ਵੀ ਬਟ ਉਹ ਨਸ਼ੇ 'ਚ ਬਹੁਤ ਜ਼ਿਆਦਾ ਸੀ। ਉਧਰ ਮੌਕੇ ਤੇ ਪਹੁੰਚੇ ACP ਸੈਂਟਰਲ ਹਰਸਿਮਰਤ ਸਿੰਘ ਨੇ ਕਿਹਾ ਕਿ ਮੁਲਾਜ਼ਮਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਆਪਣੀ PCR ਦਾ ਵਹੀਕਲ ਹੈ ਜੀ, ਅਰਟਿਗਾ ਰੋਮੀਓ 8 ਹੈ ਜੀ। ਇਹ ਸਾਡੀ ਪੈਟਰੋਲ ਜਿਹੜੀ ਪਾਰਟੀ ਹੈਗੀ ਹੈ, ਪੈਟਰੋਲਿੰਗ ਕਰ ਰਹੀ ਸੀਗੀ ਜੋਤੀ ਚੌਂਕ ਤੋਂ ਜਿਹੜੀ ਨਕੋਦਰ ਰੋਡ ਨੂੰ ਰੋਡ ਜਾਂਦੀ ਹੈ। ਉਹਨਾਂ ਦੇ ਉਸੀ ਦੇ ਦੌਰਾਨ ਜਿਹੜੇ ਕਿ ਤਿੰਨ ਯੁਵਕ ਸੀਗੇ ਇੱਕ ਆਦਮੀ ਨਾਲ ਬਹਿਸ ਰਹੇ ਸੀਗੇ ਅਤੇ ਜਦ ਉਹਨਾਂ ਨੂੰ ਵੀ ਹੱਲਾ ਦੇਖ ਕੇ ਜਦ ਸਾਡੀ ਪੁਲਿਸ ਪਾਰਟੀ ਰੁਕੀ ਉੱਥੇ ਅਤੇ ਉਹਨਾਂ ਚੈਕਿੰਗ ਕਰਨ ਲੱਗੇ ਅਤੇ ਉਹਦੇ ਸ਼ਰਾਬ ਦੀ ਵਿਵਸਥਾ 'ਚ ਲੱਗ ਰਹੇ ਸੀਗੇ ਅਤੇ ਜਿਨ੍ਹਾਂ ਨੂੰ ਜਦੋਂ ਸਾਡੀ ਪੁਲਿਸ ਪਾਰਟੀ ਨੇ ਪੁੱਛਗਿੱਛ ਕਰਕੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਡੀ ਟੀਮ ਨਾਲ ਹੱਥੋਪਾਈ ਕੀਤੀ ਅਤੇ ਜਿਹੜੇ ਮੌਕੇ ਤੋਂ ਫਰਾਰ ਹੋ ਗਏ। ਉਹਦੇ ਸੰਬੰਧੀ ਜੀ ਆਪਾਂ ਸੁੱਟਣ ਬਾਰੇ ਬਾਕੀ ਕਰ ਰਹੇ ਹਾਂ ਵੈਰੀਫਾਈ, ਸਟਿਲ ਆਪਾਂ ਜਿਹੜੀ ਹੈਗੀ ਉਹਨਾਂ ਨੇ ਹੱਥੋਪਾਈ ਕੀਤੀ ਹੈ, ਸਫੀਸ਼ੈਂਟ ਹੈਗਾ, ਬੰਦਾ ਵੀ ਆਪਾਂ ਇੱਕ ਬੰਦਾ ਟਰੇਸ ਕਰ ਲਿਆ ਹੈਗਾ ਉਹ ਆਪਣੇ ਲੋਕਲ ਇੱਥੇ ਲੋਕਲ ਮੁਹੱਲੇ ਦਾ ਰਹਿਣ ਵਾਲਾ ਹੈਗਾ ਅਤੇ ਆਪਾਂ ਬਾਈ ਨੇ ਪਰਚਾ ਦੇਣ ਲੱਗੇ ਹਾਂ ਜੀ। ਕਿਉਂ ਲੜਕਾ ਬਾਹਰੋਂ ਆਇਆ ਸਰ? ਇਹ ਹਲੇ ਜਦੋਂ ਆਪਾਂ ਫੜਾਂਗੇ ਜੀ ਉਹ ਤੋਂ ਬਾਅਦ ਕਲੀਅਰ ਹੋਊਗਾ ਜੀ। 353 186 ਦਾ ਜਿਹੜਾ ਇਮੀਡੀਏਟਲੀ ਬਾਈ ਨੇ ਆਪਾਂ FIR ਰਜਿਸਟਰ ਕਰਨ ਲੱਗੇ ਹਾਂ, ਬਾਕੀ ਲੜਕੀ ਦਾ ਆਪਾਂ ਮੈਡੀਕਲ ਵੀ ਕਰਾ ਰਹੇ ਹਾਂ, ਜੋ ਕੋਈ ਵਾਧਾ ਹੋਏਗਾ ਉਹ ਵੀ ਕੀਤਾ ਜਾਏਗਾ ਜੀ। ਅਤੇ ਲੜਕੀਆਂ ਦਾ ਪਤਾ ਲੱਗ ਗਿਆ ਬਾਈ ਨੇਮ ਤੁਸੀਂ ਕਿਹਾ? ਇੱਕ ਮੁੰਡਾ ਆਪਾਂ ਨੇ ਟਰੇਸ ਕਰ ਲਿਆ ਜੀ, ਇੱਕ ਅਨੂਪ ਸਿੰਘ ਹੈਗਾ ਜੀ ਉਰਫ ਸਿੱਪੀ ਹੈਗਾ ਜੀ, ਇੱਕਦੇ ਮਖਦੂਮਪੁਰ ਮਹੀਨੇ ਦਾ, ਉਹਨੂੰ ਕਰ ਲਿਆ ਤਾਂ ਆਪਾਂ ਬਾਈ ਨੇ ਪਰਚਾ ਦੇਣਾ। ਜਲੰਧਰ ਤੋਂ ਰਵੀ ਗਿੱਲ ਦੀ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡਾ YouTube ਚੈਨਲ ਲਾਈਕ ਤੇ ਸਬਸਕ੍ਰਾਈਬ ਕਰੋ ਸਾਂਝ TV ਅਤੇ ਨਾਲ ਹੀ ਦਬਾਓ ਘੰਟੀ ਦਾ ਬਟਨ।